कुत्ते दी मैनू भी समझ आई कहनी की है शिकारी कुत्ती आराम कर तेरा प्यो तुत्ती सुने थप्पड़ मारना मैं तेरा लिहाज कर अपनी ठीक करा लैं मैं अच्छा चौधरी सोनी 12,000-20,000 का सूट भी पाया ये 150 का तनवा ही कटवा लै मेरा मशवरा तेन बीबी तेरा छोटा जे मुंह में पूरे पूरे लफ्ज ना बोल के लफ्ज फस गया कौन कटेगा तू मुंह तो साफ ना बोल बस मैं क्या ना बांदर मेरा ताता है जी मैंने फिल्म तो खुदा दा वास्ता फिकरे सोच समझ के बोलिया कर खास तौर पे जेड़े कुछ फिकरे रिस्की ने ना राम ना बोलिया कर तुती समझ ही नहीं और तुती केड़ा तेरा पियो इथे तुती तू तो कुत्ता है तुता यार कदी कुत्ता कह देंदी कदी कुत्ती कह देंदी चल तू मेरा मजाकर मोनस तक क्लियर कर पहले और मेरा मतलब है मेरा ताता है जी मैंने ना फिल्म ते काम करना तो बड़ा थाव ते मैंने ते बल्दी उतर कहंदे ने तू ना बड़ा सप्लाई करन वाले पता मैं तेरा गुस्सा ही नहीं करना गैरत इंसान ओए आगे चाचा पता है आला ताता तू तो बादल हो दे बगैरता बची जी कह दे कौन जिम्मेदार है ਉਹ ਫਿਕਰਾ ਤੇ ਵੇਖੋ ਕਿ ਮੈਂ ਕੁੱਤੇ ਦੇ ਹੱਥ ਪਤਾ ਥਾਣਾ ਤੇ ਤੇਰੀ ਚੁੱਪ ਕਰ ਲਾ ਪੁੱਤ ਤੂੰ ਉਹਨੂੰ ਖੋਲੀ ਕਹਿੰਦਾ ਪੁੱਤ ਤੂੰ ਤੇ ਇੰਜ ਗੁੱਸਾ ਕਰ ਗਿਆ ਜਿਵੇਂ ਸੱਚੀ ਮੁੱਚੀ ਵੱਜ ਗਿਆ ਹਾਏ ਬਗਾਲ ਤੇ ਪੁੱਛੇ ਪੁੱਠੇ ਲਫ਼ਜ਼ ਪੁੱਛਣ ਡਿਆ ਤੁਸੀਂ ਇਸਰਾ ਕਰੋ ਜੀ ਤੁਸੀਂ ਕਹੋਗੇ ਤੁਸੀਂ ਅੱਗੇ ਲੰਘ ਕੇ ਬਹਿ ਜਾਓ ਨਾ ਨਾ ਤੇਰੀ ਵੀ ਜ਼ਿੰਦਗੀ ਤੇ ਪਾਗਲ ਹੋ ਗਈ ਜ਼ਿੰਦਗੀ ਤੇ ਬਗਾਲਤਾ ਮੈਂ ਤਾਂ ਕਹਿਣ ਕੀ ਡਿਆ ਕਿ ਅੱਗੇ ਲੰਘ ਕੇ ਬਹਿ ਜਾਓ ਕੀ ਕਹੇਗੀ ਮੈਨੂੰ ਪਤਾ ਲੱਗ ਰਿਹਾ ਹੈ ਤੁਸੀਂ ਚੌਧਰੀ ਆ ਸਭ ਗੰਦੀਆਂ ਗੱਲਾਂ ਕਰ ਰਹੇ ਨੇ ਤੁਸੀਂ ਕਹੋ ਖੁੱਸਾ ਆਖੋ ਲਾਨ ਜ਼ਿੰਦਗੀ ਤੇ ਤੇਰੀ ਵੀ ਜ਼ਿੰਦਗੀ ਤੇ ਲਾਨ ਬਗਾਤਾ ਉਹ ਵੱਡੇ ਜੁੱਸੇ ਵਾਲੇ ਆ ਤੁਸੀਂ ਮੇਰਾ ਮਜ਼ਾਕ ਉਡਾ ਰਹੇ ਹੋ ਮੈਨੂੰ ਸਾਰੇ ਨਹੀਂ ਕੁੜੀ ਇੱਧਰ ਆ ਇੱਧਰ ਆ ਇੱਧਰ ਆ ਇੱਧਰ ਆ ਇੱਧਰ ਆ ਇੱਧਰ ਇੱਧਰ ਜਾ ਮੈਂ ਛੋੜ ਮੈਂ ਇਹਨਾਂ ਤੋਂ ਨਾ ਬੋਲਨੀ ਆ ਮੈਂ ਸਾਰੇ ਪਦੋਂ ਤੇ ਤੰਨੇ ਨੇ ਇਹਨਾਂ ਤੋਂ ਨਾ ਬੋਲ ਹਲਾ ਹਲਾ ਫਿਲਮਾਂ ਵਾਲੀ ਤੂੰ ਮੈਂ ਤੈਨੂੰ ਇੱਕ ਗੱਲ ਦੱਸਣਾ ਤੂੰ ਉਹ ਕਹਿ ਕੇ ਵਹਾਉਣੀ ਹੈ ਕਹਵੇ ਮੈਂ ਦੌੜ ਕੇ ਚੜ ਜਾਂਦੀ ਪੁਲ ਤੇ शर्म करो औरत जबान हो गई तो की होया तुसी एहो जे फिकरे कवाओगे जे कवाना तो अच्छा फिकरा कहो जी रोड़ा रोड़ा
ਕਰਦੇ ਆ ਬੱਚਿਆ ਆਪ ਕਿੱਡੀ ਮਦਬੀ ਗੱਲ ਪੁੱਛਣ ਡਿਆ ਵਜ਼ੀਫੇ ਖਾਣ ਵਾਲੇ ਨਾਲ ਕੌਣ ਏ ਤੈਨੂੰ ਕੌਣ ਚਾਹੀਦਾ ਧੁੱਪੇ ਜੰਮੂ ਵੇਚਣ ਵਾਲੇ ਆ ਕੌਣ ਏ ਤੂੰ ਜੰਮੂ ਧੁੱਪੇ ਵੇਚੀ ਤੈਨੂੰ ਹੋਰ ਅੰਦਰ ਵੜ ਕੇ ਵੇਚੀ ਦੇ ਖੁੱਲ ਕੇ ਗੱਲ ਕਰ ਮੱਝ ਦੀ ਗੱਲ ਕਰਨ ਲਈ ਮੈਂ ਹੋਰ ਇਹਨਾਂ ਦੀ ਕਰਨੀ ਆ ਮੱਝ ਦੀ ਪੂਛਲ ਚੁੱਕ ਕੇ ਹੈਲੋ ਹੈਲੋ ਕਰਨ ਵਾਲੇ ਆ ਬੋਲਦਾ ਕਿਉਂ ਨਹੀਂ ਉੱਡਦੇ ਕਾਵਾਂ ਦੀਆਂ ਮਿੱਠਾ ਮੂੰਹ ਨਾ ਕੈਚ ਕਰਨ ਵਾਲੇ ਆ ਕੌਣ ਜ਼ਿੰਮੇਵਾਰੀ ਲੈਂਦਾ ਕਿ ਮੂੰਹ ਨਾਲ ਮਿੱਠਾ ਇਹ ਤੂੰ ਲੈਣਾ ਜ਼ਿੰਮੇਵਾਰੀ ਬੋਲ ਪਾ ਬੋਲ ਪਾ ਖੋਲ ਤੈਨੂੰ ਸਮਝ ਆਵੇ ਵਾਹ ਮਾਸ਼ਾਅੱਲਾ ਓਏ ਬਗੈਰਤਾ ਤੇਰੀ ਆਪਣੀ ਗੱਲ ਨਹੀਂ ਬਣੀ ਪਿੰਡੋ ਪਿਓ ਬੁਲਾ ਲਿਆ ਲਬੀ ਮੈਂ ਇਸ ਬਜ਼ੁਰਗ ਨੂੰ ਕਿਤੇ ਵੇਖਿਆ ਮੈਂ ਟ੍ਰੇਨ ਚ ਵੜਿਆ ਇਹਨੂੰ ਟੀਟੀ ਜੁੱਤੀਆਂ ਮਾਰਨ ਡਿਆ ਮੈਂ ਟੀਟੀ ਨੂੰ ਪੁੱਛਿਆ ਮੈਂ ਕਿਹਾ ਪੁੱਤ ਕਿਉਂ ਮਾਰਨ ਡਿਆ ਕਹਿੰਦਾ ਦੱਸੋ ਮੈਨੂੰ ਕਹੀ ਜਾਂਦਾ ਤੁਸੀਂ ਕਿੱਥੇ ਉਤਰਨਾ ਉਹਨੂੰ ਬੜੀਆਂ ਗੱਲਾਂ ਕਰਨਾ ਸਾਲਿਆ ਆਪ ਇਹਨੇ ਕੀ ਬੇਵਕੂਫੀ ਕੀਤੀ ਚਾਚਾ ਜੀ ਆਪ ਇਹਨੇ ਕੀ ਕੀਤਾ ਪਿਆਲਾ ਪਾਵਿਆਂ ਦਾ ਲੈ ਕੇ ਤੇ ਉਹਨੇ 6 ਨਾਨਕ ਲੈ ਖਾ ਗਿਆ ਬਸ 6 ਨਾਨ ਰਾਤ ਨੂੰ ਖਾਦੇ ਸਵੇਰੇ ਉੱਠਿਆ ਫਿਰ ਨਾਨਾ ਨੇ ਦੱਸਿਆ ਜ਼ੋਰ ਪਿਆ ਬਾਥਰੂਮ ਚ ਬੈਠਾ ਕਰਨ ਡਿਆ ਸੀ ਤੇ ਦੁਆ ਕੀ ਕਰਨ ਡਿਆ ਯਾ ਅੱਲਾ ਯਾ ਜਾਨ ਕੱਢ ਲੈ ਯਾ ਨਾਨ ਕੱਢ ਲੈ ਬਟੇਰਾ ਲਿਆ ਪਿੰਜਰੇ ਚ ਰੱਖੇ ਤੇ ਨਿਕਲ ਜਾਏ ਫਿਰ ਫੜ ਕੇ ਪਿੰਜਰੇ ਚ ਵਾੜ ਦੇ ਫਿਰ ਨਿਕਲ ਜਾਏ ਫਿਰ ਫੜ ਕੇ ਪਿੰਜਰੇ ਚ ਵਾੜ ਦੇ ਨਿਕਲ ਜਾਏ ਇਸ ਮੁੰਡੇ ਨੂੰ ਗੁੱਸਾ ਚੜਿਆ ਇਹਨੇ ਹਲਾਲ ਕਰਕੇ ਖਾ ਲਿਆ ਫਿਰ ਨਿਕਲ ਗਿਆ ਤੇ ਇਹ ਕੈਸਾ ਬੇਵਕੂਫ ਇਹਨੇ ਆਪਣੀ ਬੱਚੀ ਦੀ ਸ਼ਾਦੀ ਕੀਤੀ ਸਵੇਰੇ ਉਹ ਜਿਹੜਾ ਹੁੰਦਾ ਜਵਾਈ ਉਹ ਘਰ ਆਇਆ ਉਹ ਆ ਕਹਿੰਦਾ ਕਹਿੰਦਾ ਚਾਚਾ ਜੀ ਤੁਹਾਡੇ ਇਲਾਕੇ 'ਚ ਕੋਈ ਮਸ਼ਹੂਰ ਚੀਜ਼ ਕਹਿੰਦਾ ਪੁੱਤ ਰਾਤ ਦੀ ਤੂੰ ਲੈ ਗਏ ਚੌਧਰੀ ਬੜਾ ਚੰਗਾ ਬੰਦਾ ਆ ਪੂਰੇ ਪਿੰਡ ਦਾ ਕੱਲਾ ਕੱਲਾ ਮਾਲਕ ਹੀ ਹਾਂਜੀ ਤਾਰਕ ਜੀ ਸਾਹਿਬ ਨੇ ਬੁਲਾਇਆ ਇਹਨਾਂ ਨੂੰ ਆਪਣੇ ਪ੍ਰੋਗਰਾਮ 'ਚ ਉਹਨਾਂ ਨੇ ਪਹਿਲਾ ਸਵਾਲ ਕੀਤਾ ਉਹਨੇ ਕਿਹਾ ਚੋਈ ਸਾਹਿਬ ਆਪ ਇਹ ਬਤਾਏ ਵੋ ਕੌਣ ਸਾ ਜਾਨਵਰ ਹੈ ਜਿਸਕੇ ਮੂੰਹ ਮੇ ਦਾਂਤ ਨਹੀਂ ਉੱਠ ਕੇ ਕਹਿੰਦਾ ਮੇਰੀ ਦਾਦੀ ਮਾ ਗਿਆ ਨਹੀਂ ਕਦੀ ਟੀਵੀ ਤੇ ਕੋਲੋਂ ਗਲਾ ਬਣਾਉਣ ਲੈ ਕੋਲੋਂ ਇਹ ਤੇ ਐਸਾ ਬੇਵਕੂਫੀ ਚੌਧਰੀ ਐਸਾ ਹੈਗਾ ਗੁੱਜੇ ਨੇ ਮਗਰ ਪਾਇਆ ਦੁੱਧ ਨੂੰ ਤਰਸਦਾ ਲੋ ਪਾਇਆ ਦੁੱਧ ਇਹ ਚੌਧਰੀ ਐਸਾ ਬੇਵਕੂਫੀ ਗਲੀ 'ਚ ਖੋਤਾ ਬੋਲਣ ਡਿਆ ਉਹਦੇ ਸਾਹਮਣੇ ਖਲੋ ਕੇ ਕਹਿੰਦਾ ਤੇਰੀ ਕੀ ਸਲਾਹ ਇਹੋ ਜਿਹੀਆਂ ਗੱਲਾਂ ਕਰੇਗਾ ਤੇ ਰਿਸ਼ਤਾ ਲੈ ਲੇਗਾ ਉਹ ਭਾਵੇਂ ਭੁੱਖ ਨਾ ਬੋਲਣ ਡਿਆ ਹੋਵੇ ਤੇਰੀ ਕੀ ਟੈਨਸ਼ਨ ਗਰੀਬਾਂ ਦੇ ਬੱਚਿਓ ਅਮੀਰਾਂ ਦੇ ਬੱਚੇ ਮਿਨਾਰੇ ਪਾਕਿਸਤਾਨ ਤੇ ਚੜਨਗੇ ਉੱਤੇ ਜਾ ਕੇ ਆਪਣੀ ਮਾਂ ਨੂੰ ਕਹਿੰਦੇ ਮਾਮਾ ਦੇਖੋ ਗਾੜੀ ਔਰ ਛੋਟੀ ਲੱਗ ਰਹੀ ਹੈ ਸਮਾਲ ਹੋ ਗਈ ਰੈੱਡ ਕਲਰ ਕੀ ਬੂਟ ਇਹ ਮਸਕੀਨਾਂ ਦੇ ਬੱਚੇ ਚੜ ਚੜ ਕੇ ਤੇ ਉੱਤੇ ਸ਼ਰਤਾਂ ਲਾਉਂਦੇ ਨੇ ਪਹਿਲਾਂ ਤੇਰੀ ਥੁੱਕ ਥੱਲੇ ਜਾਣੀ ਕਿ ਮੇਰੀ ਅਮੀਰਾਂ ਦੇ ਬੱਚੇ ਰੋਂਦੇ ਨੇ ਮਾਮਾ ਮੈਂ ਆਈਸਕ੍ਰੀਮ ਲੈਣੀ ਕੋਈ ਨੈਟੋ ਲੈਣੀ ਕੋਰ ਨੈਟੋ ਕਿਆ ਹੈ ਲੋ ਬੇਟਾ ਲੋ ਇਹ ਗਰੀਬਾਂ ਦੇ ਬੱਚੇ ਇੱਕੋ ਜੋੜਾ ਲਈ ਤੈਨੂੰ ਵੀ ਖਰਾਬ ਕਰ ਦੇ ਅੱਬਾ ਮੈਂ ਬਰਫ ਵਾਲਾ ਗੋਲਾ ਲੈਣਾ ਹੈ ਓਏ ਓਏ ਛੁਰੀ ਫੇਰ ਲੋ ਇਹਨੇ ਨਹੀਂ ਬਚਣਾ ਅੱਬੇ ਨਾਲ ਵੱਡੀ ਚੀਜ਼ ਮਾਰੀ ਅੱਬਾ ਕੀ ਬੋਲ ਸੰਡਾ ਲੈਣਾ ਲੈ ਅਮੀਰਾਂ ਦੇ ਬੱਚੇ ਸੌਂਦੇ ਨੇ ਆਵਾਜ਼ ਨਹੀਂ ਆਉਂਦੀ ਕੰਬਲ ਉੱਤੇ ਆਉਂਦਾ ਮਸਕੀਨਾਂ ਦੇ ਬੱਚੇ ਇੱਕ ਰਜਾਈ 'ਚ 8-8 ਬਣੇ ਹੁੰਦੇ ਨੇ ਉਹਦਾ ਖੁਆਬ ਉਹਨੂੰ ਆਉਂਦੇ ਉਹਦਾ ਉਹਨੂੰ ਆਉਂਦੇ ਆਵਾਜ਼ਾਂ ਆਉਂਦੀਆਂ ਇਹਨਾਂ ਦੀਆਂ ਲੜਾਈਆਂ ਦੀਆਂ ਅਜੀਬ ਜਿਹੀ ਆਵਾਜ਼ ਆਉਂਦੇ ਆ ਇਹ ਤੈਨੂੰ ਸਾਰਾ ਪਤਾ ਤੂੰ 24 ਘੰਟੇ ਫਿਰਦਾ ਰਹਿੰਦਾ ਹੋਏ ਤੈਨੂੰ ਹੋਰ ਕੋਈ ਕੰਮ ਨਹੀਂ ਇਹੋ ਜਿਹੇ ਭਲਵਾਨ ਹੁੰਦੇ ਨੇ ਇਹੋ ਜਿਹੇ ਢਹਿ ਜਾਂਦੇ ਕੁਸ਼ਤੀ ਮੇਲੇ 'ਚ ਵੀ ਦੋ ਭਲਵਾਨ ਲੜਨਦੇ ਇੱਕ ਨੇ ਤਾਂ ਢਹਿਣਾ ਹੀ ਹੈ ਬਿਲਕੁਲ ਸਹੀ ਹੀ ਢਾ ਰਿਹਾ ਉਹ ਭਲਵਾਨ ਤੂੰ ਢਹਿ ਢਹਿ ਕਿਉਂ ਹੈ ਢਹਿਣਾ ਹੀ ਲਿਖਿਆ ਹੁੰਦਾ ਪਿਓ ਮਰ ਗਿਆ ਯਤੀਮ ਵੀ ਕਦੀ ਘੁਲਿਆ ਐਵੇਂ ਠੇਕੇਦਾਰ ਨੇ ਮਰਾ ਤਾਂ ਮੈਂ ਘੁਲ ਲੈਣੀ ਸੀ ਉਹ ਖੁਰਾਕ ਨਹੀਂ ਖਾਂਦਾ ਉਹ ਭਲਵਾਨ ਆ ਪੱਲੇ ਰੋਟੀਆਂ ਖਾਂਦੇ ਮੈਂ ਘੱਟਾ ਭਲਵਾਨ ਹੋਣਾ ਮੈਂ ਭੈਣ ਵੱਲੋਂ ਰੋਟੀ ਖਾ ਲਾ ਮੈਂ ਮਸਲਾਂ ਦੀ ਦਾਲ ਖਾ ਖਾ ਕਦੀ ਬੰਦਾ ਭਲਵਾਨ ਬਣਿਆ ਨਿੱਕਾ ਭਰਾ ਸੀ ਉਹਨੂੰ ਤਾਂ ਬੜਾ ਮਾਣ ਸੀ ਉਹ ਬਾਂਹ ਬਣੇਗਾ ਵੱਡਾ ਹੋ ਕੇ ਖੁਸਰਾ ਨਿਕਲ ਆਇਆ ਉਹਨੂੰ ਘੁਮਿਆਰਾਂ ਦਾ ਮੁੰਡਾ ਕੱਢ ਕੇ ਲੈ ਗਿਆ
चल उठ पे अगे अगे तो ना करें चल उठ पहले तो ना की करने हां गल गल बैठा ओ बाथरूम च बैठी रही और लम्मा पईदा बाथरूम च बैठा सामने लिखया सी ओ चवला दुनिया चंद ते पहुंच गई तू इत्थे बैठा ते आप ए तो कुछ भी नहीं है चौधरी आप आप बाथरूम च बड़े सामने शीशा लगा सी दरवाजा खोल के ना अच्छा तुसी हो जगह छोटी जी चीजा सारिया लगिया ने नक भी अखा भी ने परवटे भी ने एह जी चीजा माल ते बंदे बेचते ने हथा दे पागने बाजी 10 रुपए का जोड़ा ले ले जी चौरी सही कहना एह जी चिड़िया आंडा दे के आप ही खुश होंगे पड़ी चिकन शाशरक बड़ी मशहूर है एक बंदा हाथ धोन गया प्लेट नू हाथ लाता भाजी ताड़ी है कन्ना नहीं हुण तेरी एडा चला गया उधर मुंह कर यार तू मेरे लिए आया भाई ਉਧਰ ਮੂੰਹ ਦਿਖਾ ਚੌਧਰੀ ਰੈਂਟ ਭਰਿਆ ਕਰੂਲੀ ਕਰਨ ਦੇ ਟਾਈਮ ਤੇ ਇਹੋ ਜਿਹਾ ਮੂੰਹ ਬਣ ਲਈ ਇਹੋ ਜਿਹੇ ਭਲਵਾਨ ਆਪਣੀ ਬਾਜੀ ਦੇ ਨਿਕਾਹ ਚ ਨਹੀਂ ਬਹਿੰਦੇ ਉਹ ਕਿਉਂ ਆ ਪਿਓ ਕਹਿਣਾ ਨਿਕਾਹ ਚ ਨਹੀਂ ਬਹਿਣਾ ਅੱਬਾ ਮੇਰੇ ਐਵੇਂ ਮੇਰੇ ਤੇ ਗੱਲ ਆ ਜਾਏਗੀ ਉਹ ਕਿਸੇ ਹੋਰ ਨੂੰ ਚਾਹੁੰਦੀ ਤੂੰ ਜ਼ਬਰਦਸਤੀ ਕਰਨ ਲਿਆ फकीर आया जिन्ना अल्लाह दे नाते आटा दियो सियाणा बनिया कहिंदा मेरी अम्मी घर नहीं उह कहिंदा आटा मंगिया अम्मी नहीं ते आपणा भी हफशी हफशी नहीं दे वर्ल्ड कप वन नहीं होंदे काले कल टीवी च वर्ल्ड कप वर्ल्ड चैंपियन कोई 1 लाख रुपए गिन रहा भलवान चौरी यदि सुन ल आ बेवकूफ दी इहनू किसे ने कहा अपनी मां नू खुश रखिया कर इहने उहदा दूजा विआह कर दित्ता लै अच्छा इहो जिहे इंडियन फिल्मां च हुंदे ने पहले इहो जिहे बोलदे ने ठाकुर हम गरीब जरूर है इज्जत नहीं बेचते ते इहो जिहे तगड़े हुंदे ने ठाकुर वो तो इज्जत नहीं बेचता मैंने इज्जत बेची तुम्हारी हवेली में मुझे क्या मिला कुछ भी नहीं काला तूफान आने वाला है यहां ना रहो मेरे घर चलो मेरी बेटी जवान है अगो बेटी कहते बेटिया तुम्हारे लिए शहरी बाबू का बर लाया ते अपना दस जिंदगी पहली बार जहाज बैठा जहाज उत्ते गया खराब हो गया उन्होंने अनाउंस किया लो जी जहाज खराब हो गया तुम पैराशूट लेके छाला मारो थले गड्डियां खलोतियां होणगियां तुहानू तुहाड़ियां मंजिलों ते पहुंचा देणगियां इस भलवान ने छाल मारी है तो पैराशूट ही नहीं खुला अच्छा। और उत्तों कहन दिया लो जी जिहड़ा पैराशूट नहीं ना खुला ये थले गड्डियां भी कोई नहीं खलोतियां लतीफे मेरे से पाएगा इहदा आपा फौज च सी अच्छा दुश्मन वल चला गया आपा बड़ा ग्रेड सी फड़िया गया फड़िया नहीं गया दुश्मन का लाभ गया अच्छा वायरलैस की अपन ने जनरल साहब को कहना जनरल साहब मैं जनाब मेजर बोल रहा हूँ फलाने नाम तो यदा वालक मैंने उनके सारे ऑफिसर अपने घेरे में ले लिए 30,000 फौजी अपने घेरे में ले लिया कि तुम तो उनको लेके गया लेके आओ कहती वो मैं आने नहीं दे रहा ये भी फौज सी ਗੋਲੀ ਚੱਲਣ ਡਈ ਇੱਕ ਕਬਰ ਤੇ ਮੂੰਹ ਤੋਂ ਲੰਮਾ ਪਿਆ ਕੈਪਟਨ ਕਹਿੰਦਾ ਜਵਾਨਾ ਤੈਨੂੰ ਕਿਆ ਗੋਲੀ ਚਲਾ ਤੂੰ ਕਬਰ ਤੇ ਮੂੰਹ ਤੋਂ ਲੰਮਾ ਪਿਆ ਅੱਗੋ ਕਹਿੰਦਾ ਤੁਸੀਂ ਉਹਨਾਂ ਨੂੰ ਸਾਂਭੋ ਇਹਨੂੰ ਮੈਂ ਨਹੀਂ ਉੱਠਣ ਦਿੰਦਾ
ਤੇ ਆਪ ਵੀ ਜੰਗ ਤੇ ਗਿਆ ਜੰਗ ਤੇ ਗਿਆ ਤੇ ਜੇ ਗੋਲੀ ਚਲਾਣ ਲੱਗਾ ਤੇ ਕੰਨ ਕੋਲੋਂ ਗੋਲੀ ਲੰਘੀ ਬੰਦੂਕ ਸੁੱਟ ਕੇ ਤੇ ਵਾਪਸ ਆ ਗਿਆ ਜਨਰਲ ਲੱਗਿਆ ਕਿ ਕਹਿੰਦਾ ਬਸ ਜੀ ਸਮਝਦਾਰ ਲਈ ਇਸ਼ਾਰਾ ਹੀ ਕਾਫੀ ਬੜੀ ਗੱਲ ਹੈ ਬੜੀ ਬੜੀ ਯਾਦ ਰੱਖੀ ਤੂੰ गाना लगना बाजी पहले ड्रामे होंगे लोग इंजॉय कर देना सलमा कहां जा रही हो रात के वक्त घर से जाना बेटी के लिए अच्छी बात नहीं सुबह कॉलेज जाना है हुन ड्रामा कट्टा मुंडिया नहीं समझ रहा ना जब कुड़ी ने जो उत्ते आन के करना मुंडे ड्रामा में खेल लिया कुर्सियां कट के फाड़ दे मेरी एंट्री जी करना सी ले यार मैं चल रहा क्यों गल बात चली जा एडा बुरा ना कह इन्हां नूं कर दियां ने आउंदे ने जिस दिन असीं वाया किसे ने नहीं आउणा तेरी तबीयत खराब है थोड़ा जिहा नच लै चौका मशवरा दे दिया डांस दा गया ताड़ियां मार लै ते शाहिद फरीदी नच लगा ओए सलाम नाल मेरी गल सुन फिल्म च डांस भी हुंदा है डांस कर डांस हां डांस हां जे तू अच्छा डांस कीता सही है नूर साहब नु जान दी है ओ तोने ते नूर सही है नूर दा छोटा भरा मेरा वाकिफ है मैयत नूर हां लाशा ते फिल्मा बनाउंदा तू अच्छा डांस कीता मैं सैयद नूर साहब नु कहंगा ओ तेरे ते फिल्म बनानगे तू एंड कर मैंने फिल्मा तो तुन दे बाला खैर तू डांस कर एक काम सड़क चढ़ दे तू।